बाबे नानक की चलती फिर रसोई तैयार की गई है, कितना समा हो गया जी चलती फिर रसोई के लंगर तुम वरता रहे हो? ये लॉकडाउन के दौरान ही सारी शुरू की गई सी। पहले मतलब रसोई तो देखे ही पहले टीना सगिया, हूँ नवी रसोई तैयार हो रही है। पहले जो इस बाबे नानक की चलती फिरती रसोई आ, पहले जिदा स्टेशन हो गया, बस स्टैंड हो गया, हस्पतालों के नज़दीक उत्थे लंगर वरता सी, सारी सेवा करते। चने हो गए, कड़ी हो गई, मंगलवार कड़ी चौल होंगे ने, फिर सब्जियां भी ऐड कित जिन्हें मौसम के हिसाब न सब्जियां भी होंदिया ने, फिर दाल वा मां की दाल, वाइट चने, काले चिट्टे चने, सारे वक्खो वक्ख सारियां तरीआं वक्ख बना के दिता होया सारा, उस हिसाब ने सारिया सब्जियां तैयार होकर इतने बाहर आउंदियां ने ते इत्थों सारी वरतौण की सेवा करते। ये जिन्हें राहगीर जन दिहाड़ीदार आ सारे मैं वेखदा भी रोज़ साडा पिंड लाग गया कलेर पिंड आ, तो मैं रोज़ लंघदा इतों तो इतने इदा ही मेला लगा हुंदा, बस तो चढ़दी कला नाल लंगर चलन डिया हुंदा। घट्टो घट 2500 बंदा जिहड़ा वा इतों डेली छक के जाता वा, जो मान लो दिहाड़ीदार ने, मजदूर ने, गरीब परिवार ने जो संबंध रखते डेली भी आते हैं, प्रशादा छक के जाते हैं इतों। जरा राहगीर है दूरों आते हैं, किसी वेल मतलब चकावे तक अमृतसर तो इधर जो जाते सब छक के जाते हैं। प्रशादा छा बनाद सब्जी बना वाहगुरु वाहगुरु का जाप नाल चलता वा, तो सारा सब कुछ ताज़ा ही तैयार होंगे। सत श्री अकाल दोस्तों, मैं हाँ तुम्हारा दोस्त हरजीत गरेवाल, तो तुसी देख रहे हो पंजाबी लोक चैनल। बाबे नानक जी वालों 20 रुपए का लंगर शुरू किया गया सी, अते उस प्रथा नूं देखदे हुए धन धन बाबा दीप सिंह चैरिटेबल जिहड़ा कि ट्रस्ट, उन्हां वल्लों एक चलदी फिरदी बाबे नानक जी की रसोई बनाई गई है। तुसी देख रहे हो तस्वीरां विच बाबा दीप सिंह चैरिटेबल ट्रस्ट वालों अड्डा बौली राम दीत रोड अमृतसर विखे चलदी फिरदी बाबे नानक की रसोई जिहड़ी तैयार की गई आ, अते इह जिहड़ी रसोई विच रोज़ ही हज़ारा लोग जोड़े कि प्रशादा छकते हैं बाबे नानक का, इतों जोड़ा कि लाह लेंगे ने। तुम देख रहे हो तस्वीर में वक् वक् तरह दोज़ सब्जियां तैयार होंदिया ने, बाबे नानक का जोड़ा कि लंगर की जी प्रथा ये चालू की गई है। ये जी सेवा आ भाई अमनदीप सिंह जोड़े कि उन्होंने वालों जी कि निभाई गई है, इतों जो कि सेवादार ने तुम देख रहे हो कि सेवादार कितनी वधिया तरीके जोड़े कि सेवा निभा रहे हैं। जोड़ा भी कोई लंगर लैन वास्ते आता वा, प्रशादा लैन वास्ते आता वा, सतनाम वाहगुरु जिहड़ा कि जाप किया जा रहा। तस्वीर में देख रहे हो ये तस्वीर अमृतसर के अड्डा बौली दियां ने, गलबात करांगे, गलबात करने की कोशिश करांगे। तस्वीर में तुम देख रहे हो कि सतनाम वाहगुरु जाप किया जा रहा वा, अते बाबे नानक का जिहड़ा कि लंगर वरताया जा रहा है। वड्डियां तस्वीर तुम देख रहे हो अमृतसर के अड्डा बौली दियां, भाई अमनदीप सिंह जिहड़े कि उन्हां वल्लों जिहड़ी सारी कि लंगर की जिहड़ी कि प्रथा चलाई जा रही है बाबा दीप सिंह चैरिटेबल ट्रस्ट वालों। गलबात करांगे उन्होंने जिहड़े कि मुख सेवादार ने, वो साडे नाल ने, गलबात करदे आ। सब तो पहले फतेह सांझी करदे आ जी, वाहेगुरु जी का खालसा, वाहेगुरु जी का खालसा, वाहेगुरु जी की फतेह जी। अगली सोपी जिहड़ी कि बाबे नानक की चलदी फिर रसोई तैयार की गई आ, कितना समा हो गया जिहड़ी चलदी फिर रसोई दे विच जिहड़ा लंगर तुसीं वरता रहे हो? यह लॉकडाउन के दौरान ही शुरू की गई है जी। गुरु नानक की चलती फिरती रसोई बाबा जी जो बहुत साढ़े बहुत ही सत्कारयोग भाई साहब भाई अमनदीप सिंह जी वालों जो सेवा की शुरू की गई वा, ये लॉकडाउन के दौरान ही सारी शुरू की गई सी। पहले मतलब रसोई तो अभी देखे ही पहले टीना सगिया, हूँ नवी रसोई तैयार हो रही है। पहले जो इस बाबे नानक की चलती फिरती रसोई आ, पहले जिदा स्टेशन हो गया, बस स्टैंड हो गया, हस्पतालों के नज़दीक उत्थे लंगर वरता सारी सेवा करते। तो मेरे दसो भी भाई साहब रोज़ का किन्ने क लोग इतों लंगर छक जाते हैं, तो जो गल करिए सब्जी की वक् वक् तरह की सब्जी तैयार की कि जो रोज़ एको ही सब्जी तैयार होंगी रही? वेखो जी सब्जियां तो वेखो हफ्ते दखो वक् है, जिदा मान लो वेख लो चने हो गए, कड़ी हो गई, मंगलवार कड़ी चौल होंगे ने, फिर सब्जियां भी ऐड कित जिन्हें मौसम के हिसाब न सब्जियां भी होंदिया ने, फिर दाल वा मां की दाल, वाइट चने, काले चिट्टे चने, सारे वक्खो वक्ख सारियां तरीआं वक्ख बना के दिता होया सारा, उस हिसाब ने सारियां सब्जियां तैयार होकर इतने बाहर आउंदियां ने
तो इतों सारी वरतों की सेवा करते जी। ਮਨੇਸੋ ਭਾਈ ਸਾਹਿਬ ਜਿਹੜੀਆਂ ਤੁਸੀਂ ਸਬਜ਼ੀ ਤਿਆਰ ਕਰਦੇ ਹੋ ਜਾਂ ਜਿਹੜਾ ਪ੍ਰਸ਼ਾਦੇ ਤਿਆਰ ਹੁੰਦੇ ਨੇ ਕਿੰਨੇ ਵਜੇ ਜਿਹੜਾ ਇਹ ਤਿਆਰ ਹੋਣਾ ਸ਼ੁਰੂ ਹੋ ਜਾਂਦੇ ਨੇ ਤਾਂ ਕਿ ਜਿਹੜੇ ਇੱਥੇ ਟਾਈਮ ਸਿਰ ਜਿਹੜਾ ਪਹੁੰਚ ਸਕੇ ਕਿੰਨੇ ਵਜੇ ਟਾਈਮ ਇੱਥੇ ਹੁੰਦਾ ਇਸ ਤੋਂ ਇਹ ਸਵੇਰੇ ਅਸੀਂ 7:30 ਵਜੇ ਤੋਂ ਸ਼ੁਰੂ ਕਰ ਦਿੰਦੇ ਹਾਂ ਜੀ ਜੋ 11 ਵਜੇ ਤੱਕ ਸਾਰੇ ਪ੍ਰਸ਼ਾਦੇ ਬਣ ਕੇ ਸਬਜ਼ੀ ਤਿਆਰ ਹੋ ਕੇ ਅਤੇ ਇੱਥੇ ਅਸੀਂ ਬਾਹਰ ਲੰਗਰ ਨੂੰ ਵਰਤਾਉਣ ਦੀ ਸੇਵਾ ਕਰਦੇ ਹਾਂ ਜੋ ਟਿਫਨ ਦੀ ਸੇਵਾ ਵਾ ਉਹ ਵੀ ਉੱਥੋਂ ਸਾਰੀ ਜਾਂਦੀ ਹੈ ਜੋ ਭਾਈ ਸਾਹਿਬ ਨੇ ਸ਼ੁਰੂ ਕੀਤੀ ਹੋਈ ਆ ਅਤੇ ਬਾਹਰ ਵਰਤਾਉਣ ਦੀ ਵੀ ਅਕੈਡਮੀ ਦਾ ਸਾਰਾ ਉੱਥੋਂ ਹੀ ਤਿਆਰ ਹੋ ਕੇ ਸਾਰਾ ਜਾਂਦਾ ਵਾਹਿਗੁਰੂ ਜੀ। ਮਨੇਸੋ ਵੀ ਰੋਜ਼ ਦੀ ਗੱਲ ਕਰੀਏ ਕਿੰਨਾ ਕੁ ਆਟਾ ਲੱਗ ਜਾਂਦਾ ਰੋਜ਼ ਦਾ ਕਿੰਨੀ ਕੁ ਦਾਲਾਂ ਸਬਜ਼ੀਆਂ ਲੱਗ ਜਾਂਦੀਆਂ ਨੇ ਰੋਜ਼ ਦਾ ਜਿਹੜਾ ਇੱਕ ਦਿਨ ਵਾਸਤੇ ਤਿਆਰ ਹੁੰਦਾ ਲੰਗਰ ਜਿਹੜਾ ਇਹ ਵੇਖੋ ਜੀ 20 ਕਿਲੋ ਵੀ ਲੱਗ ਜਾਂਦਾ 25 ਕਿਲੋ ਵੀ ਜਿੱਦਾਂ ਮੰਨ ਲਓ ਦਾਲ ਲੱਗ ਜਾਂਦੀ ਵਾ ਫਿਰ ਪ੍ਰਸ਼ਾਦਾ ਕੁਇੰਟਲ ਤੋਂ ਉੱਪਰ ਲੱਗ ਜਾਂਦਾ ਵਾ ਕੁਇੰਟਲ ਡੇਢ ਕੁਇੰਟਲ ਜਿੱਦਾਂ ਸੰਗਤ ਦੇ ਹਿਸਾਬ ਨਾਲ ਉਸ ਹਿਸਾਬ ਨਾਲ ਅਸੀਂ ਚੱਲਦੇ ਰਹਿੰਦੇ ਹਾਂ ਜੀ। ਅਸੀਂ ਦੇਖਿਆ ਵੀ ਅੱਡਾ ਇਹ ਅੱਡਾ ਬੌਲੀ ਹੈ ਜਿਹੜਾ ਕਿ ਰਾਮਦੀਤ ਰੋਡ ਦਾ ਅੱਡਾ ਮੇਨ ਮੰਨਿਆ ਜਾਂਦਾ ਕਾਫੀ ਪਿੰਡਾਂ ਨੂੰ ਜਿਹੜਾ ਇਹ ਲੋਪੋ ਕੇ ਚਗਾਵਾ ਹੋ ਗਿਆ ਬਾਡ ਏਰੀਆ ਕਾਫੀ ਪਿੰਡ ਜਿਹੜੇ ਰਸਤੇ 'ਚ ਆਉਂਦੇ ਨੇ ਕੀ ਲੱਗਦਾ ਵੀ ਕਿੰਨੇ ਕੁ ਲੋਕ ਜਿਹੜੇ ਪਿੰਡਾਂ ਦੇ ਇੱਥੋਂ ਲਾਹਾ ਲੈ ਕੇ ਜਾਂਦੇ ਨੇ ਜਾਂ ਪ੍ਰਸ਼ਾਦਾ ਛੱਕ ਕੇ ਜਾਂਦੇ ਨੇ ਇੱਥੋਂ? ਵੇਖੋ ਜੀ ਘੱਟੋ ਘੱਟ 2,500 ਬੰਦਾ ਜਿਹੜਾ ਵਾ ਇੱਥੋਂ ਡੇਲੀ ਛੱਕ ਕੇ ਜਾਂਦਾ ਵਾ ਜੋ ਮੰਨ ਲਓ ਦਿਹਾੜੀਦਾਰ ਨੇ ਮਜ਼ਦੂਰ ਨੇ ਗਰੀਬ ਪਰਿਵਾਰ ਨਾਲ ਜਿਹੜੇ ਸੰਬੰਧ ਰੱਖਦੇ ਡੇਲੀ ਵੀ ਆਉਂਦੇ ਨੇ ਪ੍ਰਸ਼ਾਦਾ ਛੱਕ ਕੇ ਜਾਂਦੇ ਨੇ ਇੱਥੋਂ ਜਿਹੜਾ ਰਾਹਗੀਰ ਹੈਗੇ ਨੇ ਦੂਰੋਂ ਆਉਂਦੇ ਨੇ ਕਿਸੇ ਵੇਲੇ ਮੰਨ ਲਓ ਚਗਾਵੇਂ ਤੱਕ ਅੰਮ੍ਰਿਤਸਰ ਤੋਂ ਇੱਧਰ ਨੂੰ ਜਿਹੜੇ ਜਾਂਦੇ ਸਭ ਛੱਕ ਕੇ ਜਾਂਦੇ ਨੇ ਜੀ। ਅਸੀਂ ਦੇਖਿਆ ਵੀ ਰਸਤੇ 'ਚ ਕਿਤੇ ਵੀ ਕੋਈ ਢਾਬਾ ਜਾਂ ਕਿਤੇ ਹੋਟਲ ਨਹੀਂ ਹੈਗਾ ਅਤੇ ਰਾਹਗੀਰਾਂ ਵਾਸਤੇ ਕਿੰਨੇ ਕੁ ਫਾਇਦੇਮੰਦ ਹੁੰਦੀ ਹੈ ਜਦੋਂ ਪ੍ਰਸ਼ਾਦਾ ਛੱਕਦੇ ਨੇ? ਅਸੀਂ ਦੇਖਿਆ ਵੀ ਦੁਪਹਿਰ ਦਾ ਟਾਈਮ ਹੈ ਜ਼ਿਆਦਾਤਰ ਇੱਥੇ ਲੋਕ ਜਿਹੜੇ ਨੇ ਉਹ ਵੀ ਆਉਂਦੇ ਨੇ ਜਿਹੜੇ ਕੀ ਦਿਹਾੜੀ ਕਰਦੇ ਨੇ ਮਜ਼ਦੂਰ ਹੁੰਦੇ ਨੇ 12-1 ਵਜੇ ਸਮਾਂ ਹੁੰਦਾ ਜਦੋਂ ਲੰਚ ਟਾਈਮ ਹੁੰਦਾ ਇੱਥੋਂ ਆ ਕੇ ਛੱਕਦੇ ਨੇ ਪ੍ਰਸ਼ਾਦਾ ਸਾਰੇ? ਬਿਲਕੁਲ ਜੀ ਜਿਹੜੇ ਹੁਣ ਮੰਨ ਲਓ 1 ਤੋਂ 2 ਵਜੇ ਦਾ ਟਾਈਮ ਜਿਹੜਾ ਰੋਟੀ ਦਾ ਹੁੰਦਾ ਵਾ ਉੱਥੋਂ ਲਾਗੋ ਬੰਨੇ ਦੇ ਜਿਹੜੇ ਸਾਰੇ ਮਜ਼ਦੂਰ ਨੇ ਜਿੰਨੀ ਵੀ ਲੇਬਰ ਸਾਰਾ ਪ੍ਰਸ਼ਾਦਾ ਛੱਕ ਕੇ ਜਾਂਦੇ ਨੇ ਇੱਥੋਂ ਅਤੇ ਤੁਸੀਂ ਦੇਖਿਆ ਹੋਏਗਾ ਇੱਥੋਂ ਲਾ ਕੇ ਚਗਾਵੇਂ ਤੱਕ ਲੰਗਰ ਬਹੁਤ ਘੱਟ ਨੇ ਰੋਡ ਦੇ ਉੱਪਰ ਹੀ ਬਾਬਾ ਜੀ ਭਾਈ ਸਾਹਿਬ ਨੇ ਲਗਵਾਇਆ ਹੈ ਅਤੇ ਇੱਥੋਂ ਜਿੰਨੇ ਵੀ ਮਜ਼ਦੂਰ ਨੇ ਰਾਹਗੀਰ ਨੇ ਜਦੋਂ ਲੰਚ ਟਾਈਮ ਹੁੰਦਾ ਵਾ 1 ਤੋਂ 2 ਕਾਫੀ ਸਾਰਾ ਦਿਨ ਰਸ ਰਹਿੰਦਾ ਵਾ ਮਜ਼ਦੂਰ ਜੋ ਵੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਇੱਥੋਂ ਦਿਹਾੜੀਦਾਰ ਲੰਘਦੇ ਆਉਂਦੇ ਸਾਰੇ ਇੱਥੋਂ ਛੱਕ ਜਾਂਦੇ ਦੂਰੋਂ ਨੇੜਿਓਂ ਆਣ ਕੇ ਸਾਰੇ ਛੱਕ ਜਾਂਦੇ ਜੀ। ਸੋ ਵੀ ਜਿਹੜਾ ਬੀਬੀਆਂ ਤਿਆਰ ਕਰਦੀਆਂ ਨੇ ਪ੍ਰਸ਼ਾਦਾ ਕਿੰਨੇ ਵਜੇ ਬੀਬੀਆਂ ਆ ਜਾਂਦੀਆਂ ਨੇ ਪ੍ਰਸ਼ਾਦਾ ਤਿਆਰ ਕਰਨ ਵਾਸਤੇ? ਸਾਰੇ ਪ੍ਰਸ਼ਾਦੇ ਜਿਹੜੇ ਸਾਰੇ ਤਾਜ਼ੇ ਸਬਜ਼ੀ ਬਣਾਈ ਜਾਂਦੀਆਂ ਤਾਜ਼ੇ ਫੁਲਕੇ ਬਣਾਏ ਜਾਂਦੇ ਸਭ ਤਿਆਰ ਕੀਤੇ? ਬਿਲਕੁਲ ਬਿਲਕੁਲ ਜੀ ਇਹ ਸਭ ਤਾਜ਼ਾ ਤਿਆਰ ਹੁੰਦਾ ਵਾ ਸਵੇਰ ਤੋਂ ਸਵੇਰੇ 7:30 ਵਜੇ ਤੋਂ ਆਣ ਕੇ ਬੀਬੀਆਂ ਸ਼ੁਰੂ ਕਰ ਦਿੰਦੀਆਂ ਨੇ ਪ੍ਰਸ਼ਾਦਾ ਅਤੇ ਸਬਜ਼ੀ ਵਗੈਰਾ ਬਣਨੀ ਸ਼ੁਰੂ ਹੋ ਜਾਂਦੀ ਹੈ ਜੋ ਵੀ ਹੁੰਦਾ ਵਾ ਸ਼ਾਮ ਤੱਕ ਖਤਮ ਕਰਕੇ ਉਸ ਨੂੰ ਫਿਰ ਸਾਰਾ ਤਾਜ਼ਾ ਹੀ ਬਣਾਇਆ ਜਾਂਦਾ ਜੀ। ਵਾਹਿਗੁਰੂ ਵਾਹਿਗੁਰੂ ਜਾਪ ਕਰਦੇ ਹਾਂ ਸਰ ਭਾਈ ਸਾਹਿਬ ਵੱਲੋਂ ਅਮਨਦੀਪ ਸਿੰਘ ਜੀ ਵੱਲੋਂ ਭਾਈ ਵੱਲੋਂ ਬਹੁਤ ਆਰਡਰ ਹੈਗਾ ਵੀ ਪ੍ਰਸ਼ਾਦਾ ਬਣਾਉਂਦੇ ਹਾਂ ਸਬਜ਼ੀ ਬਣਾਉਂਦੇ ਹਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਨਾਲ ਚੱਲਦਾ ਵਾ ਅਤੇ ਸਾਰਾ ਸਭ ਕੁਝ ਤਾਜ਼ਾ ਤਿਆਰ ਹੁੰਦਾ ਜੀ। ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੇਵਾਦਾਰ ਜਾਂ ਜਿਹੜੇ ਕਿ ਇੱਥੇ ਪ੍ਰਸ਼ਾਦਾ ਤਿਆਰ ਕਰਕੇ ਜਿਹੜਾ ਵਰਤਾ ਰਹੇ ਨੇ। ਤੁਸੀਂ ਦੇਖਿਆ ਵੀ ਪ੍ਰਸ਼ਾਦਾ ਲੈਣ ਦੇ ਦੌਰਾਨ ਇੱਥੇ 7 ਵਾਹਿਗੁਰੂ ਜਾਪ ਕੀਤਾ ਜਾਂਦਾ ਅਤੇ ਜਿਵੇਂ ਦੱਸਿਆ ਭਾਈ ਸਾਹਿਬ ਨੇ ਵੀ ਸਟੇਸ਼ਨ ਦੇ ਉੱਤੇ ਜਾਂ ਹੋਰ ਵੀ ਜਿਹੜੇ ਕਿ ਹਸਪਤਾਲ ਨੇ ਜਿੱਥੇ ਜਿੱਥੇ ਬੱਸ ਸਟੈਂਡ ਜਿੱਥੇ ਜਿੱਥੇ ਲੋੜਵੰਦ ਜਗ੍ਹਾ 'ਤੇ ਜਾ ਕੇ ਇਹ ਜਿਹੜੇ ਕਿ ਚੱਲਦੀ ਫਿਰਦੀ ਜਿਹੜੀ ਰਸੋਈ ਹੈ ਬਾਬੇ ਨਾਨਕ ਦੀ ਉੱਥੇ ਜਾ ਕੇ ਲੰਗਰ ਵਰਤਾਇਆ ਜਾਂਦਾ ਵਾ ਅਤੇ ਭਾਈ ਸਾਹਿਬ ਦਾ ਕਹਿਣਾ ਵੀ ਰੋਜ਼ ਦੇ 2,500 ਜਿਹੜੇ ਲੋਕ ਨੇ ਪ੍ਰਸ਼ਾਦਾ ਛੱਕਦੇ ਨੇ। ਹੋਰ ਵੀ ਗੱਲਬਾਤ ਕਰਾਂਗੇ ਜਿਹੜੇ ਕਿ ਪ੍ਰਸ਼ਾਦਾ ਛੱਕਣ ਵਾਸਤੇ ਇੱਥੇ ਆਏ ਨੇ ਉਹਨਾਂ ਗੱਲਬਾਤ ਕਰਦੇ ਹਾਂ। ਬਾਬਾ ਜੀ ਕੀ ਨਾਮ ਜੀ ਤੁਹਾਡਾ? ਮੇਰਾ ਨਾਮ ਰਾਜਪਾਲ ਸਿੰਘ ਹੈ ਜੀ। ਜਿਸ ਤਰ੍ਹਾਂ ਦੇਖਦੇ ਹੋ ਰਾਜਪਾਲ ਜੀ ਇਹ ਜਿਹੜਾ ਇਹ ਚੱਲਦੀ ਫਿਰਦੀ ਬਾਬੇ ਨਾਨਕ ਦੀ ਰਸੋਈ ਜਿਹੜੀ ਤਿਆਰ ਕੀਤੀ ਗਈ ਆ ਕਿੰਨੇ ਕੁ ਲੋਕਾਂ ਜਿਹੜੇ ਇੱਥੋਂ ਪ੍ਰਸ਼ਾਦਾ ਛੱਕ ਜਾਂਦੇ ਨੇ ਕਿੰਨੇ ਕੁ ਲੋਕਾਂ ਨੂੰ ਫਾਇਦਾ ਹੁੰਦਾ ਇੱਥੇ? ਇਹਦਾ ਬਹੁਤ ਲੋਕਾਂ ਨੂੰ ਫਾਇਦਾ ਜੀ ਜਿੱਦਾਂ ਹੁਣ ਆਹ ਟਾਈਮ ਹੈ 11 ਤੋਂ ਲੈ ਕੇ 4 ਵਜੇ ਤੱਕ ਲੰਗਰ ਚਲਾਉਂਦੇ ਆ ਅਤੇ ਇਹਦੇ ਵਿੱਚ ਜਿੰਨੇ ਰਾਹਗੀਰ ਜਾਂ ਦਿਹਾੜੀਦਾਰ ਆ ਸਾਰੇ ਮੈਂ ਵੇਖਦਾ ਵੀ ਰੋਜ਼ ਸਾਡਾ ਪਿੰਡ ਲੱਗੀ ਆ ਕਲੇਰ ਪਿੰਡ ਆ ਅਤੇ ਮੈਂ ਰੋਜ਼ ਲੰਘਦਾ ਇੱਥੋਂ ਅਤੇ ਇੱਥੇ ਇੱਦਾਂ ਹੀ ਮੇਲਾ ਲੱਗਾ ਹੁੰਦਾ ਬਸ ਅਤੇ ਚੜ੍ਹਦੀ ਕਲਾ ਨਾਲ ਲੰਗਰ ਚੱਲਣ ਡਿਆ ਹੁੰਦਾ। ਵੀ ਜਿਹੜਾ ਇੱਥੇ ਸਬਜ਼ੀ ਤਿਆਰ ਕੀਤੀ ਜਾਂਦੀ ਜਿਹੜੇ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਨੇ ਅਤੇ ਇਹ ਰੋਜ਼ ਜਿਹੜੀ ਸਬਜ਼ੀਆਂ ਵੱਖ ਵੱਖ ਤਰ੍ਹਾਂ ਦੀਆਂ ਸਬਜ਼ੀ ਤਿਆਰ ਕੀਤੀਆਂ ਜਾਂ ਰੋਜ਼ 21 ਤਰ੍ਹਾਂ ਦੀ ਸਬਜ਼ੀ ਆਉਂਦੀ ਹੈ? ਨਹੀਂ ਨਹੀਂ ਅਲੱਗ ਤਰ੍ਹਾਂ ਦੀ ਰੋਜ਼ ਹੀ ਆ। ਵੇਖੋ ਹੁਣ ਵੀ ਤੁਸੀਂ ਵੇਖੋ ਕਿ ਪਹਿਲਾਂ ਦਾਲ ਚੱਲਣ ਦੀ ਸੀ ਮਸਰਾਂ ਦੀ ਅਤੇ ਹੁਣ ਹੀ ਆ ਨਾਲ ਛੋਲੇ ਦੀ ਸਬਜ਼ੀ ਜਿਹੜੀ ਆ ਤਿਆਰ ਹੋ ਗਈ ਹੈ ਨਾਲ ਹੀ ਉਹ ਆ ਗਈ ਆ ਛਕਣ ਡੇ ਲੋਕ। ਹਾਂਜੀ ਸੋ ਵੀ ਅਸੀਂ ਦੇਖਿਆ ਵੀ ਸਬਜ਼ੀ ਜਾਂ ਜਿਹੜੇ ਪ੍ਰਸ਼ਾਦੇ ਜਿਹੜੇ ਸੇਵਾ ਦਾ ਵਰਤਾਉਂਦੇ ਨੇ ਅਤੇ 7 ਵਾਹਿਗੁਰੂ ਜਾਪ ਕੀਤਾ ਜਾ ਰਿਹਾ ਵਾ ਅਤੇ ਉਸ ਤੋਂ ਬਾਅਦ ਜਿਹੜਾ ਕੀ ਫਾਇਦਾ ਵਰਤਾਇਆ ਜਾ ਰਿਹਾ ਵਾ ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਮੈਂ ਤਾਂ ਸਮਝਦਾ ਵੀ ਬਹੁਤ ਵਧੀਆ ਇਹ ਸਾਡੇ ਇਲਾਕੇ ਨੂੰ ਇਹ ਦੇਣ ਆ ਨਾ ਬਾਬਿਆਂ ਦੀ ਬਾਬਾ ਭਾਈ ਗੁਰਪਾਲ ਹਾਂਜੀ ਭਾਈ ਅਮਨਦੀਪ ਸਿੰਘ ਜੀ ਭਾਈ ਗੁਰਪਾਲ ਸਿੰਘ ਜੀ ਜਿਨ੍ਹਾਂ ਨੇ ਵੇਖੋ ਇਹ ਸ਼ੁਰੂ ਕੀਤਾ ਅਤੇ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਾਂ ਵੀ ਇਹਨੇ ਇੱਕ ਘਰ ਘਰ ਜਿਹੜਾ ਟਿਫਨ ਸਿਸਟਮ ਸ਼ੁਰੂ ਕੀਤਾ ਵਾ ਉਹ ਮੁੰਡਾ ਲੱਗਾ ਇਹਨਾਂ ਨੇ ਲਾਏ ਆ ਪਿੰਡਾਂ ਦੇ ਵਿੱਚ ਜਾਂਦੇ ਨੇ ਉਹ ਸਵੇਰੇ ਉਹ ਟਿਫਨ ਦੇ ਆਉਂਦੇ ਖਾਲੀ ਲੈ ਆਉਂਦੇ ਉੱਥੇ ਭਰਿਆ ਦੇ ਆਉਂਦੇ ਇਹ ਵੀ ਇੱਕ ਬੜੀ ਵਧੀਆ ਗੱਲ ਹੈ ਵੀ ਆ ਪਿੰਡਾਂ 'ਚ ਜਿਹੜੇ ਬਜ਼ੁਰਗ ਜਿਹੜੇ ਜਿਹਨਾਂ ਦੇ ਕੋਈ ਮਾਤਾ ਪਿਤਾ ਜਾਂ
ਦਿਓ ਭਾਈ ਸਾਹਿਬ ਜਿਹੜਾ ਕਿ ਭਾਈ ਅਮਦੀਨ ਨੇ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਵਾ ਕਿ ਲੱਗਦਾ ਵੀ ਇਸ ਤਰ੍ਹਾਂ ਦੇ ਉਪਰਾਲੇ ਨਾਲ ਬਹੁਤ ਲੋਕਾਂ ਨੂੰ ਫਾਇਦਾ ਹੁੰਦਾ ਵਾ ਜਿਵੇਂ ਵੀ ਲੰਗਰ ਦੀ ਗੱਲ ਕਰੀਏ ਤਾਂ ਪਹਿਲਾਂ ਦਾ ਟਾਈਮ ਹੁੰਦਾ ਇੱਥੇ ਜਿਹੜੇ ਜਾਤ ਮਜ਼ਦੂਰ ਅਸੀਂ ਦੇਖਿਆ ਵਰਗ ਦੇ ਲੋਕ ਉਹ ਵੀ ਆਉਂਦੇ ਨੇ ਜਾਂ ਜਿਨ੍ਹਾਂ ਦੇ ਘਰਾਂ ਵਿੱਚ ਚੁੱਲ੍ਹਾ ਰੋਟੀ ਪਾਣੀ ਨਹੀਂ ਪਕਾਉਣ ਵਾਲਾ ਕੁਛ ਹੁੰਦਾ ਉਹ ਵੀ ਇੱਥੇ ਬੀਬੀਆਂ ਅਸੀਂ ਦੇਖੀਆਂ ਉਹ ਵੀ ਰੋਟੀ ਪਾਣੀ ਪ੍ਰਸ਼ਾਦ ਲੈ ਕੇ ਜਾਂਦੀਆਂ ਨੇ ਕਿਸੇ ਕਹਿੰਦੇ ਕਿਸੇ ਨੂੰ ਮਨਾਹੀ ਨਹੀਂ ਹੈਗੀ ਕਿਸ ਤਰ੍ਹਾਂ ਦੇ ਦਿਓ ਕਿ ਲੱਗਦਾ ਵੀ ਇਸ ਰਾਮ ਸਿੰਘ ਸਰੋਵਰ ਦੇ ਉੱਤੇ ਲੋਕਾਂ ਨੂੰ ਬਹੁਤ ਬੈਨੀਫਿਟ ਹੋਊਗਾ ਚੀਜ਼ ਦਾ ਇਹ ਬੜਾ ਜ਼ਿਆਦਾ ਜੀ ਬੜਾ ਵਧੀਆ ਇਹ ਤਾਂ ਕੰਮ ਹੈ ਅਤੇ ਬਾਬੇ ਨਾਨਕ ਦਾ ਜਿਹੜਾ ਲੰਗਰ ਆ ਅਤੇ ਇਹ ਨਾ ਇੱਦਾਂ ਸਿਸਟਮ ਚਲਾਇਆ ਇੱਥੇ ਆਣ ਕੇ ਸਾਡੀ ਇੱਥੋਂ ਵੇਖ ਲਓ ਵੀ ਇੱਥੋਂ ਜਾਗੋ ਸ਼ਹੀਦ ਹੈ ਜਾਂ ਪਿੱਛੇ ਪੁੱਲੀ ਘਰ ਤੋਂ ਲੈ ਕੇ ਇੱਥੇ ਕੋਈ ਲੰਗਰ ਨਹੀਂ ਹੈਗਾ ਅਤੇ ਇੱਥੇ ਸੈਂਟਰ ਦੇ ਵਿੱਚ ਲੰਗਰ ਇੱਥੋਂ ਜਿੰਨੇ ਵੀ ਉੱਧਰੋਂ ਆਉਂਦੇ ਜਾਂ ਇੱਧਰੋਂ ਜਾਂਦੇ ਆ ਸਾਰੇ ਰੋਡ 'ਤੇ ਸਾਰਾ ਦਿਨ ਲੰਗਰ ਚੱਲਦੇ ਨੇ ਅਤੇ ਬਹੁਤ ਵੱਡਾ ਇਲਾਕੇ ਨੂੰ ਇਹਦਾ ਦੇਣ ਆ ਅਤੇ ਸੰਗਤ ਨੂੰ ਵੱਧ ਤੋਂ ਵੱਧ ਇਹਨਾਂ ਨਾਲ ਜੁੜਨਾ ਚਾਹੀਦਾ ਲੰਗਰਾਂ ਵਿੱਚ ਸੇਵਾ ਪਾਉਣੀ ਚਾਹੀਦੀ ਆਪਣੇ ਤੌਰ 'ਤੇ ਵੀ ਸੇਵਾ ਕਰਨੀ ਚਾਹੀਦੀ ਹੈ ਧੰਨਵਾਦ ਜੀ ਇਹ ਸੀ ਗੱਲਬਾਤ ਕੀਤੀ ਜਿਹੜੇ ਕਿ ਰਾਹਗੀਰ ਨੇ ਜਿਹੜਾ ਕਿ ਇੱਥੋਂ ਲੰਗਰ ਛਕਣ ਵਾਸਤੇ ਆਏ ਨੇ ਤੁਸੀਂ ਦੇਖਿਆ ਕਿ ਉਹਨਾਂ ਕਿਹਾ ਵੀ ਭਾਈ ਅਮਨਦੀਪ ਸਿੰਘ ਵੱਲੋਂ ਜਿਹੜਾ ਕਿ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਜਿਹੜੇ ਕਿ ਬਾਬੇ ਨਾਨਕ ਦੀ ਚੱਲਦੀ ਫਿਰਦੀ ਜਿਹੜੀ ਕਿ ਸੋਈ ਤਿਆਰ ਕੀਤੀ ਗਈ ਆ ਇਹ ਚੱਲਦੀ ਫਿਰਦੀ ਸੋਈ ਇੱਥੇ ਜਿਹੜੀ ਲਗਾਤੀ ਜਾਂਦੀ ਆ ਅਤੇ ਵੱਖ ਵੱਖ ਪਿੰਡਾਂ ਦੇ ਜਿਹੜੇ ਲੋਕ ਨੇ ਅਟਾਰੀ ਤੱਕ ਜਿਹੜੇ ਲੋਕ ਨੇ ਜਾਂ ਜਿਹੜੇ ਬਾਰਡਰ ਤੱਕ ਦੇ ਪਿੰਡ ਜਿਹੜੇ ਆਉਂਦੇ ਨੇ ਉਹ ਵੀ ਜਿਹੜੇ ਲੋਕ ਰਾਹਗੀਰ ਨੇ ਉਹ ਇੱਥੋਂ ਲੰਘਦੇ ਹੋਏ ਜਿਹੜੇ ਕਿ ਲਾਹਾ ਲੈਂਦੇ ਨੇ ਪ੍ਰਸ਼ਾਦਾ ਛੱਕ ਕੇ ਜਾਂਦੇ ਨੇ ਅਤੇ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾਂਦਾ ਵਾ ਵੀ ਜਦੋਂ ਵੀ ਇੱਥੇ ਕੋਈ ਲੰਗਰ ਛਕਦਾ ਵਾ ਅਤੇ ਸਤਨਾਮ ਵਾਹਿਗੁਰੂ ਦਾ ਜਾਪ ਕਰਾ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਵਾ ਇਹ ਭਾਈ ਅਮਨਦੀਪ ਸਿੰਘ ਦੀ ਵੱਲੋਂ ਜਿਹੜੇ ਕਿ ਇਹ ਚਲਾਈ ਗਈ ਆ ਬਾਬਾ ਦੀਪ ਸਿੰਘ ਚੈਰੀਟੇਬਲ ਟਰੱਸਟ ਅੱਡਾ ਬੌਲੀ ਜਿਹੜਾ ਕਿ ਰਾਮ ਸਿੰਘ ਸਰੋਵਰ ਅਤੇ ਉਹਨਾਂ ਵੱਲੋਂ ਜਿਹੜੀ ਇਹ ਚੱਲਦੀ ਫਿਰਦੀ ਬਾਬੇ ਨਾਨਕ ਦੀ ਰਸੋਈ ਚਲਾਈ ਗਈ ਆ ਅਤੇ ਹੁਣ ਜਿਵੇਂ ਦੱਸ ਰਹੇ ਨੇ ਵੀ ਹਜ਼ਾਰਾਂ ਜਿਹੜੇ ਲੋਕ ਨੇ ਇੱਥੋਂ ਫਾਇਦਾ ਲੈ ਚੁੱਕੇ ਨੇ ਅਤੇ ਰੋਜ਼ ਦਾ 2-2.5 ਹਜ਼ਾਰ ਜਿਹੜੇ ਲੋਕ ਨੇ ਇੱਥੋਂ ਪ੍ਰਸ਼ਾਦਾ ਛੱਕ ਕੇ ਜਾ ਰਹੇ ਨੇ ਇਸ ਕਰਕੇ ਬਾਬੇ ਨਾਨਕ ਦੀ ਜਿਹੜੀ 20 ਰੁਪਏ ਦੇ ਲੰਗਰ ਦੀ ਪ੍ਰਥਾ ਚਲਾਈ ਸੀ ਉਸ ਨੂੰ ਦੇਖਦੇ ਹੋਏ ਇਹ ਜਿਹੜਾ ਕਿ ਭਾਈ ਅਮਨਦੀਪ ਵੱਲੋਂ ਬਾਬੇ ਨਾਨਕ ਦੀ ਜਿਹੜੀ ਕਿ ਚੱਲਦੀ ਫਿਰਦੀ ਜਿਹੜੀ ਰਸੋਈ ਤਿਆਰ ਕੀਤੀ ਗਈ ਆ ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੇ ਲੋਕ ਨੇ ਦੁਪਹਿਰ ਦੇ ਵੇਲੇ ਜਿਹੜਾ ਪ੍ਰਸ਼ਾਦਾ ਛੱਕਦੇ ਨੇ ਅਤੇ ਬਾਬੇ ਨਾਨਕ ਦੇ ਜਿਹੜੇ ਕਿ ਗੁਣ ਗਾਉਂਦੇ ਨੇ ਮੈਨੂੰ ਦਿਓ ਇਜਾਜ਼ਤ ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ ਪੰਜਾਬੀ ਲੋਕ ਚੈਨਲ ਅੰਮ੍ਰਿਤਸਰ।